बिस्मिल्लाहिर्रहमानिर्रहीम। अस्सलाम वालेकुम दोस्तों, की हाल चाल है? ठीक ठाक हो? उम्मीद करने सारे दोस्त भरा ठीक ठाक हो गए। तो खैर ना, अज पहला रोज़ा स्टार्ट हो गया तो करने अज का ब्लॉग शुरू। तो माशाल्लाह असी तो नमाज़ पढ़ ली दोपहर की, तुसी नमाज़ पढ़ लो। लो जी, सुबह सुबह जा रहे हैं असी खैर नाल मार्केट। खैर जी, लो अपने पिछे टीम आ रही है। ਜੱਲਾ ਮੋੜ ਚੱਲੀ ਹੈ ਨਾ, ਕਿਤੇ ਹੋਰ ਜਾਣਾ? ਜੱਲਾ ਮੋੜ ਚੱਲ। लो जी, जल्लों मोड़ आ गए हैं। खैर ना, तो जल्लों मोड़ जरा ना खाने वाली चीज़ा तो लोगों ने ना जो तंबू लाए ने, कनातं लाइया ने कि खाने वाली चीज़ा नज़र ना आन, तो लोग जो शॉपिंग कर रहे हैं। कितने बाप चल ही आधर उधर। लो जी, पहला रोज़ा है खैर ना, अज तो माशल रौनक लगी बाजार के। लो जी, शॉपिंग करते हैं करते सू बंदा एक मिल गया, वो अपना ब्लॉग बना रहे हैं। रखो खैर ना, ठीक हो जाओगे मार्केटिंग करते हैं। अच्छा जट्टा मिले ने अपने, जट्टा की भाव है? गाली तार निके निके लाए मिर्च की भाव है? 30 रुपए भाव है। 30 रुपए भाव? क्या बात है। अचार वाली मिले ना, ਤੁਸੀਂ ਆਪਣੇ ਵੀ ਚੈਨਲ ਦਾ ਨਾਮ ਦੱਸ ਦਿਓ। ਚੈਨਲ ਦਾ ਨਾਮ ਦੱਸੋ ਜੱਟਾ। ਦੇਸੀ ਮੁੰਡਾ 405। ਦੇਸੀ ਮੁੰਡਾ 405 ਸਬਸਕ੍ਰਾਈਬ ਕਰੋ ਜੀ ਹਰ ਚੈਨਲ ਨੂੰ। ਲੋ ਜੀ, ਅੱਜ ਮਾਸ਼ਾਅੱਲਾ ਪਹਿਲਾ ਰੋਜ਼ਾ ਹੈ ਤੇ ਅਸੀਂ ਮਾਰਕੀਟਿੰਗ ਕਰਨ ਆਏ ਆ, ਤੇ ਮਾਸ਼ਾਅੱਲਾ ਬਾਜ਼ਾਰ ਦੇ ਵਿੱਚ ਵੀ ਅੱਛੀ ਰੌਣਕ ਲੱਗੀ ਹੈ ਅੱਜ। ਚੈੱਕ ਕਰੋ ਜੱਲਾ ਮੋੜ ਮੇਨ ਬਾਜ਼ਾਰ। ਕੋਈ ਤਲਾਤੀ ਮੋਟਰਸਾਈਕਲ ਕੋਈ ਲਾਣ ਵਾਲੀ ਜਗ੍ਹਾ ਤਲਾ ਸਾਈਡ ਤੇ? ਅਰੇ ਸਾਈਡ ਤੇ ਹੀ ਦੁਕਾਨ ਪਾਣਾ ਵੀ ਖੁੱਦੀ ਨਹੀਂ ਹੈ, ਰਮਜ਼ਾਨ ਹੈ ਉਹ ਖੁੱਲੇ ਵੀ ਜਾ ਕੇ ਨੂੰ ਚੋਰੀ ਖੋਲ ਲੈਣਗੇ। ਬੜਾ ਫਾਇਦਾ ਚੁੱਕਨੇ ਆ ਉਹ ਦੁਕਾਨ ਦਾ। लड़ाई ना करा दी भाई, साइड ते ला। चल यार जसन, करो यार रिवाइड करो। मेरा कार्ड है, वाह। चल मिनट मार यार, अवतारी का पता नहीं की सीन है, अज सर्कुलर आएगा पैसों का, फिर उस हिसाब ना मंगावे की मंगाना। की भाव गोश्त की रेट है? 750। तो फिर है ठीक है, मुर्गी मेरे खाना 750 होनी है या 650 होनी है। साफी असना चौधरी, क्या हाल है? ठीक है, बड़ी मेहरबानी। आवा जी, किधर भजे फिरन दे हो? फोटोशूट कर रहे बंदे, तू नहीं जा रहा? तू बह गया आके यार, देख की हाल है? और जनाब की हाल चाल है? मार्केटिंग सानू नी छुट्टी देना, यार भी आया सी वो पिछे रह गया पुल ते। चलो हिल जाओ, तुसी फिर खलो जांदे, गड्डी बड़ी इकट्ठे हो जांदे। मुल्ले तस्वीरें ली मैं सेंड कर रहा हूं ग्रुप में। ग्रुप में भाई इकट्ठी के सेंड कर लेना ना यार, की बेच उर्दू बोलना पैना, मेरा मुंह हींगा हो जांदा उर्दू बोल बोल के। लो जी, खजूरां देखो। लो जी, दो बंदे है, पता नहीं की आइटम करन दे ने। की करन दे हो तुसी भाई? नंबर सही लिखी फैसल। हेलो, नंबर सही लिखो। मैं ते लिखा। लो जी, बिल्ली जड़ी ना अपना खाना खा रही है, ता गर्दन छुट्टी जेने ना है तां दे इनू खांदे कोई छेड़ेगा तेनू गुस्सा नहीं चढ़ेगा? फिर हो छेड़े आए रानो अफतार जी, अफतारी के टाइम से तेन तंग करा, अफतारी के टाइम तो वेखा फिर तू तेन गुस्सा चढ़ देंगे चढ़ा, तू जाना होंगे तंग करना। चल जी घर चल जी, तू चला जा। बोले मैं वेख लिया नंबर, तू बोर्ड तो लिखन लिया वेख के, कि बोर्ड तो लिखन लिया वैसे? खुदा का खौफ खा भाई, नंबर जो उतो नहीं देख के लिख रहे, कि नंबर लिखने तू? 0309 4351। आओ वे 0309
43 85 151 सारे नंबर इतो वेख के लिखे ने बंदे ने यार कोई खुदा दा खाओ खा यार की करने है मोलिया काम कर रहे हैं पिता मेरा रहता है यार कोई नंबर लभन दिया मैं तेरे पीछे ही आज ओ भाई ओ तो मिल के लिख लगे नु चाचू दा नंबर ले ला चाचू मोबाइल नंबर लहाना भाई नु अपना मेहरबानी चाचू मैं वार्ड वाले को नंबर लिख के आने दो लिख के आ जा लिख के आ नंबर ਬੋਲਣ ਭੇਜਿਆ ਮੈਂ ਕਹਿੰਦਾ ਨੰਬਰ ਲਿਖ ਕੇ ਆ ਸਿਧਾਰ ਨੰਬਰ ਲੈ ਲਿਆ ਜੀ ਵਾਰਡ ਵਾਲਿਆਂ ਦੇ ਓਏ ਹੱਡ ਰਮਾ ਲਿਖ ਲਿਆ ਵਾਰਡ ਵਾਲਿਆਂ ਦਾ ਨੰਬਰ ਤੇ ਸਾਰੇ ਮਿਲ ਕੇ ਨੰਬਰ ਲਿਖ ਲਾ ਇੱਧਰ ਫੈਸਲੇ ਵੀ ਲਿਖਿਆ ਭਾਈ ਉਹਨਾਂ ਦਾ ਨੰਬਰ ਤੇ ਤੂੰ ਵੀ ਲਿਖ ਲਾ ਪੁੱਛ ਕੇ ਫਿਰ ਬੋਰਡ ਤੋਂ ਤਾਂ ਭਾਈ ਆ ਸਾਰੇ ਨੰਬਰ ਤੇਰੇ ਚੈੱਕ ਹੋਣੇ ਅੱਜ लो जी रेंजर जी ना सफाई करा रही है जिन्होंने बेतुके अड्डे बहर लाए ने बेतुकिया गड्डिया खिलारियां ने कल की सिक्योरिटी जी ना बहुत अच्छे तरीके सर अंजाम दी जा रही है डोल्फन गड्डिया दूसरिया गड्डिया पुलिस वाली पंजाब पुलिस पंजाब रेंजर जी ना कल की फिर रही इतने ट्रैफिक वाले भी कोई आया होना वागे बॉर्डर से इतों वाघा बार्डर जोड़ा है ना 8 किलोमीटर दूर है जिंद वजह तो सिक्योरिटी का बड़ा अच्छा ख्याल रखा जाता है। अच्छा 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 23 मार्च बिल्कुल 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 अपने रेंजर के जवान बैठे ने बी आर बी नहर जी इंडिया चो आ रही है अपने जवान डोल्फन दे खैर ना 23 मार्च तो कोई वो नहीं है परेड वगैरह ये है जी भाटा कलोनी जहाँ पर इशदार का बचपन गुजरा है ऐसे ही है फिर उर्दू पंजाबी में बोलते हैं भाटा आउटलेट भाटा फैक्ट्री बड़ी फैक्ट्री
ਚਲੋ ਜੀ ਅਸੀਂ ਖੈਰ ਨਾ ਪਹੁੰਚਣ ਲਈ ਬ੍ਰਾਂਚ ਦੇ ਅਲੱਗ ਅਲੱਗ ਹੈ ਸਾਡਾ ਇੱਕ ਨੰਬਰ ਹੈਗਾ ਜੋ ਇੱਥੇ ਰਹਿੰਦੇ ਨੇ ਲੋਕ ਜਿਹੜੇ ਨੇ ਅਫਸਰ ਅਫਸਰ ਰਹਿੰਦੇ ਨੇ ਕਲੋਨੀ ਅਫਸਰ ਕਲੋਨੀ ਕਹਿੰਦੇ ਨੇ ਬਾਟਾ ਦਸ ਘਰ ਹੈਗੇ ਨੇ ਤੇ ਬਹੁਤ ਹੀ ਮੰਮੀ ਡੈਡੀ ਘਰ ਨੇ ਅਗਰ ਝੀਲਾਂ ਬਣੀਆਂ ਨੇ ਬੜੀ ਸਫਾਈ ਸੁਥਰੀ ਮਾਹੌਲ ਦੇਖਿਆ ਅੰਦਰੋਂ ਸਾਨੂੰ ਨਹੀਂ ਵਿਖਾਇਆ ਕਦੀ ਅੰਦਰੋਂ ਵੇਖਿਆ ਕਿਵੇਂ ਕਹੀ ਜਾ ਰਿਹਾ ਅਫਜ਼ਲ ਇਲੈਕਟ੍ਰੋਨਿਕਸ ਸਾਡੀ ਬ੍ਰਾਂਚ ਆ ਗਈ ਜੀ ਐਚ ਆਰ ਇਲੈਕਟ੍ਰੋਨਿਕਸ ਕੋਈ ਯਾਦ ਨਹੀਂ ਤੇਰਾ ਕਿੱਥੋਂ ਆਇਆ ਉੱਥੇ ਤੇ ਡੇਢ ਵਜੇ ਜਮਾਤ ਹੁੰਦੀ ਕਸਮ ਨਮਾਜ਼ ਪੜ੍ਹ ਗਿਆ ਮਾਸ਼ਾਅੱਲਾ ਤੁਸੀਂ ਭਾਵੇਂ ਨਮਾਜ਼ ਪੜ੍ਹ ਗਏ ਹੋ ਬੰਦੇ ਚੰਗੇ ਹਿਸਾਬ ਲਾਇਆ ਬਸ ਕੰਮ ਚ ਹੀ ਗੰਦ ਘੋਲਦੇ ਹੋ ਜਿਹੜਾ ਤੁਸੀਂ ਹਲਾਲ ਖਾਣਾ ਹੁੰਦਾ ਅੱਛਾ ਕੈਸੀ ਗੱਲ ਇਹ ਆ ਸਾਰੀਆਂ ਸ਼ਕਲਾਂ 'ਚ ਮਸਜਿਦ 'ਚ ਗਈਆਂ ਨੇ ਅਤੇ ਇੱਕ ਦੂਜੇ ਨੂੰ ਵੇਖ ਕੇ ਸ਼ਰਮਿੰਦੇ ਹੋ ਰਹੇ ਸੀਗੇ ਜੇ ਵੀ ਮਸਜਿਦ 'ਚ ਇਹ ਵੀ ਮਸਜਿਦ 'ਚ ਇਹ ਵੀ ਮਸਜਿਦ 'ਚ ਉਹ ਤੂੰ ਨਹੀਂ ਗਿਆ ਮਸਜਿਦ 'ਚ ਹੈਲੋ ਕਿਹੜਾ ਦਾਖਲਾ ਮੈਨੂੰ ਉਧਰ ਹੀ ਜਦੋਂ ਲਿਖਿਆ ਉਹਨਾਂ ਨੇ ਇਹਦੇ ਹੱਥ ਪੈਰ ਕੰਮ ਦੇ ਨੇ ਮੈਨੇਜਰ ਦੇ ਸਾਡੇ ਕੋਈ ਹਾਲ ਨਹੀਂ ਯਾਰ ਸਾਰੇ ਨਮਾਜ਼ ਪੜ੍ਹਨੀ ਚਾਹੀਦੀ ਹੈ ਜ਼ਰੂਰੀ ਨਹੀਂ ਕਿ ਰੋਜ਼ੇ ਨਹੀਂ ਪੜ੍ਹਨੀ ਚਾਹੀਦੀ ਹੈ ਅੱਗੇ ਪਿੱਛੇ ਨਮਾਜ਼ ਪੜ੍ਹਨੀ ਚਾਹੀਦੀ ਹੈ ਪੇੜ 'ਚ ਰਹਿ ਕੇ ਭਾਈ ਬੰਦਾ ਜਿੱਥੇ ਮਰਜ਼ੀ ਬਹਿ ਕੇ ਸਰ ਮੈਂ ਨਮਾਜ਼ ਪੜ੍ਹਨ ਲੱਗਾ ਅੱਗੇ ਪਿੱਛੇ ਹੋ ਜਾਂਦਾ ਅਤੇ ਦੂਜੀ ਗੱਲ ਬੰਦੇ ਨੂੰ ਦਿਖਾਵਾ ਨਹੀਂ ਕਰਨਾ ਚਾਹੀਦਾ ਕਿ ਮੈਂ ਨਮਾਜ਼ ਪੜ੍ਹ ਕੇ ਆਇਆ ਵੈਸੇ ਕਹਿੰਦਾ ਦਿਖਾਵਾ ਨਹੀਂ ਕਰਨਾ ਚਾਹੀਦਾ ਤੁਹਾਨੂੰ ਦੱਸ ਰਿਹਾ ਮੈਂ ਨਹੀਂ ਉਹ ਫਿਰ ਦੱਸਣਾ ਹੀ ਪੈਂਦਾ ਨਾ ਕਿ ਤੁਸੀਂ ਪੁੱਛਣਾ ਕਿੱਥੇ ਆ ਬੋਲੇ ਮਾਸ਼ਾਅੱਲਾ ਮਸਜਿਦ 'ਚ ਹੋਇਆ ਬੋਲੇ ਕੀ ਮਹਿਸੂਸ ਕਰ ਰਹੇ ਅੱਜ ਨਮਾਜ਼ ਪੜ੍ਹ ਕੇ ਮਾਸ਼ਾਅੱਲਾ ਅੱਜ ਮੁਸਲਮਾਨ ਅੱਜ ਮੁਸਲਮਾਨ ਮਹਿਸੂਸ ਕਰ ਰਿਹਾ ਤੈਨੂੰ ਵੇਖ ਕੇ ਸਾਨੂੰ ਪਤਾ ਨੀ ਕਿਉਂ ਹਾਸਾ ਰਿਹਾ ਟੋਪੀ ਪਾ ਕੇ ਵੇਖ ਕੇ ਨਹੀਂ ਨਹੀਂ ਮਾਸ਼ਾਅੱਲਾ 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 ਅੱਛੀ ਗੱਲ ਹੈ ਜ਼ਰੂਰੀ ਇਹ ਨਹੀਂ ਹੈ ਕਿ ਤੁਸੀਂ ਰੋਜ਼ਿਆਂ 'ਚ ਹੀ ਨਮਾਜ਼ ਪੜ੍ਹਨੀ ਹੈ ਨਮਾਜ਼ ਵੈਸੇ ਵੀ ਫਰਜ਼ ਹੈ ਅੱਗੇ ਪਿੱਛੇ ਵੀ ਪੜ੍ਹਨੀ ਹੁੰਦੀ ਭਾਈ ਨਮਾਜ਼ ਅੱਗੇ ਪਿੱਛੇ ਵੀ ਭਾਈ ਪੜਿਆ ਕਰੋ ਜ਼ਰੂਰੀ ਨਹੀਂ ਕਿ ਰੋਜ਼ੇ 'ਚ ਪੜ੍ਹਨੀ ਹੁੰਦੀ ਹੈ ਅੱਗੇ ਪਿੱਛੇ ਵੀ ਫਰਜ਼ ਹੈ ਠੀਕ ਹੈ ਨਾ ਲਓ ਜੀ ਬਾਹਰ ਸੜਕ 'ਤੇ ਗੋਸ਼ਟ ਡਿੱਗ ਪਿਆ ਕਿਸੇ ਦੇ ਕੋਲੋਂ ਅਤੇ ਉਹ ਵੇਖੋ ਚੀਲਾਂ ਕੀ ਕਰ ਰਹੀਆਂ ਨੇ ਚੀਲਾਂ ਹੀ ਚੀਲਾਂ ਇਕੱਠੀਆਂ ਹੋ ਗਈਆਂ ਉਹ ਤੁਹਾਡਾ ਭਲਾ ਜੇ ਚੀਲਾਂ ਹੀ ਚੀਲਾਂ ਸਾਰੇ ਚੀਲਾਂ ਵੇਖਣ ਆਏ ਨੇ ਚੀਲਾਂ ਬਾਹਰ ਖਰਮਸਤੀ ਕਰ ਰਹੀਆਂ ਸੀ ਉਹ ਚੀਲ ਇਹ ਗੱਡੀ ਨਾ ਵੱਜੀ ਹੈ ਅਤੇ ਚੀਲ ਹੋ ਰਹੀ ਜਾਂ ਬਾਹਕ ਹੋ ਗਈ ਚੀਲ ਇਹ ਭਰਾ ਸਾਰੇ ਜਿਹੜੇ ਨਾ ਰੋਜ਼ਾ ਰੱਖਿਆ ਅੱਜ ਪਹਿਲਾਂ ਖੈਰ ਨਾ ਨਮਾਜ਼ ਪੜ੍ਹੀ ਹੈ ਜ਼ੋਹਰ ਦੀ ਨਮਾਜ਼ ਪੜ੍ਹ ਕੇ ਅਤੇ ਬੈਠੇ ਨੇ ਤਬਾਹ ਕਰਨੇ ਨੇ ਅਤੇ ਕਿੰਨੇ ਅੱਛੇ ਲੱਗ ਰਹੇ ਤਬਾਹ ਕਰਦੇ ਕਹਿ ਦਿਓ ਚੈਨਲ ਨੂੰ ਸਬਸਕ੍ਰਾਈਬ ਵਾਲਾ ਇਹਦੇ ਪੈਸੇ ਤੇ ਯਾਰ ਅਫਤਾਰੀਆ ਸਮਾਨ ਲੈ ਕੇ ਆਉਣਾ ਜਲਦੀ ਕਰੋ ਚੱਲੇ ਅਫਤਾਰੀਆ ਸਮਾਨ ਲੈਣ ਅੱਛਾ ਬੈਂਕ ਦੀ ਨਹੀਂ ਮੈਨੂੰ ਸਮਝ ਆਈ ਛੁੱਟੀ ਵਾਲੇ ਦਿਨ ਵੀ ਗਾਰਡ ਬਾਹਰ ਪਾਇਆ ਹੁੰਦਾ ਇਹਨਾਂ ਨੇ ਛੁੱਟੀ ਹੈਗੀ ਆ ਜੀ 23 ਮਾਰਚ ਦੀ ਅਤੇ ਉਹ ਬੰਦਾ ਅੰਦਰ ਬੈਠਾ ਉਹ ਗਾਰਡ ਜਿਹੜਾ ਬਾਹਰ ਬੈਠਾ ਪਤਾ ਨਹੀਂ ਕੀ ਚੱਕਰ ਹੈ ਜਾਂ ਏਟੀਐਮ 'ਚ ਕੋਈ ਐਲਫੀ ਪਾ ਜਾਂਦਾ ਉਹਦੇ 'ਚ ਤੁਸੀਂ ਕੰਮ ਵਾਲੇ ਦਿਨ ਵੀ ਕੰਮ ਨਹੀਂ ਨਾ ਕਰਦੇ ਤਾਂ ਤੁਹਾਨੂੰ ਛੁੱਟੀ ਨਹੀਂ ਹੁੰਦੀ ਕਿ ਤੁਸੀਂ ਕੰਮ ਵਾਲੇ ਦਿਨ ਕੰਮ ਕਰ ਲਓ ਅਤੇ ਤੁਹਾਨੂੰ ਛੁੱਟੀ ਵਾਲੇ ਨੇ ਛੁੱਟੀ ਦੇ ਦੇਣੀ ਓਏ ਤੂੰ ਮਜ਼ਕਰ ਮਾਨੋ ਸਿੱਧਾ ਕਰ ਰਿਹਾ ਆਪਣਾ ਤੂੰ ਆਨੇ ਕਹੀ ਜਾਣਾ ਸ਼ੀਨ ਰਾਈਟ ਚਲਾ ਜਾ ਅੰਦਰ ਗੋਸ਼ਤ ਲੈ ਗਿਆ 2 ਕਿਲੋ ਤੇ ਬਕਾਇਆ ਸਮਾਨ ਜਿਸਨ ਲੈਣ ਗਿਆ ਲੈ ਕੇ ਆਉਂਦਾ ਤੇ ਅਫਤਾਰੀ ਦਾ ਜਿਹੜਾ ਨਾ ਸਮਾਨ ਉਹ ਪੂਰਾ ਕਰੀਏ ਤੂੰ ਤੇ ਰੋਜ਼ਾ ਰੱਖਿਆ ਨੀ ਸਵਾਬ ਲੈ ਰੋਜ਼ੇ ਦਰਾਂ ਵਾਸਤੇ ਸਮਾਨ ਪੂਰਾ ਕਰਕੇ ਤੇ ਕੱਲ ਰੋਜ਼ਾ ਨਾ ਰੱਖਿਆ ਤੇ ਬ੍ਰਾਂਚ ਦੇ ਨਾ ਆਈ ਲਓ ਜੀ ਅਲਹਮਦੁਲਿਲਾ ਪਹਿਲੀ ਫਤਾਰੀ ਹੋ ਗਈ ਹੈ ਅੱਲਾਹ ਦੇ ਫਜ਼ਲ ਕਰਮ ਦੇ ਨਾਲ ਅਤੇ ਸਾਰੀ ਟੀਮ ਜਿਹੜੀ ਨਾ ਚੱਲੇ ਗਈ ਨਮਾਜ਼ ਪੜ੍ਹਨ ਬ੍ਰਾਂਚ ਵਿਹਲੀ ਹੋ ਗਈ ਹੈ ਅਤੇ ਮੈਂ ਵੀ ਨਮਾਜ਼ ਪੜ੍ਹਨ ਲੱਗਾ ਅੰਦਰ ਜਿਸਨ ਮਿੰਟ ਮਾਰੀ ਯਾਰ ਮੈਂ ਨਮਾਜ਼ ਪੜ੍ਹਦੇ ਪੜ੍ਹਦੇ ਜਿਹੜਾ ਨਾ ਤੂੰ ਆਇਆ ਕਲੀਅਰ ਕਰ ਦੇ
हाँ जी हाँ हो गया जशन ठीक है तेरा फोन आ गया यार सुन ला और जी अलहमदुल्ला नमाज भी पढ़ी गई है मगरब भी तो मुंडे भी आने शुरू हो गए हैं चुप यार चेहरा उधर कर चलो भाई ना हिल जाओ हम तुम कोई कल लो आने टके दी चलो जी माशाल्लाह खैर ना बंदे नमाज पढ़ के आना शुरू हो गए हैं तो यह शक्ल सारिया नमाज वाली नहीं है तू नमाज पढ़ के आया मुझे नमाज पढ़ के आया तू नमाज पढ़ा है चलो ठीक है अच्छी गल नमाज पढ़े हो तो हूँ कोई होर काम भी कर लीए चलो दोस्तों अज का व्लॉग इतने खत्म करने अल्लाह हाफिज़।